ਹਾਂਜੀ ਬਾਈ ਜੀ, ਸਤਿ ਸ਼੍ਰੀ ਅਕਾਲ। ਸਵਾਗਤ ਹੈ ਜੀ ਤੁਹਾਡੇ ਆਪਣੇ ਚੈਨਲ GNT ਬਰਗਾੜੀ ਤੇ। ਉਮੀਦ ਕਰਦਾ ਆਪਣੇ ਭਰਾ ਸਾਰੇ ਠੀਕ ਠਾਕ ਹੋਣਗੇ। ਸੋ ਆਪਣਾ ਜਿਹੜਾ 735 ਕਰ ਰਹੇ ਆਪਾਂ 963 ਦਾ ਵਿੱਚ ਕਨਵਰਟ। ਬਾਕੀ ਕਈ ਭਰਾਵਾਂ ਦਾ ਕਮੈਂਟ ਹੁੰਦਾ ਤੁਸੀਂ 963 ਵਾਲਾ ਇੰਜਨ ਇਹਦੇ ਵਿੱਚ ਰੱਖਿਆ। ਸੱਜਣੋ, ਇਸ ਇੰਜਨ ਨੂੰ ਹੀ ਆਪਾਂ ਕਨਵਰਟ ਕੀਤਾਗਾ, ਓਲਡ ਇੰਜਨ ਨੂੰ ਹੀ 963 ਦੇ ਵਿੱਚ ਕਰੀ ਇਹਨੇ ਦੇ ਐਕਸਲ ਫਿੱਟ। ਆਪਣੀ ਬੈਕ ਵਾਲੀ ਹਾਂਡੀ, ਤੇਲ, ਬ੍ਰੇਕਾਂ ਵਗੈਰਾ ਆਪਣੀ ਫਿਟਿੰਗ ਹੋ ਚੁੱਕਿਆ ਗਾ। ਸਾਰੀ ਕਰਤੀ ਆਪਾਂ ਫਿਟਿੰਗ। ਆ ਦੇਖੋ, ਕਰਾਉਨ ਪਿਨੀਅਨ ਦੀ, ਡਿਫਰੈਂਸ਼ੀਅਲ ਦੀ ਸਾਰੀ ਫਿਟਿੰਗ ਹੋ ਚੁੱਕੀ ਆ। ਲੱਗਿਆਂ ਦੀਆਂ ਟਿਊਬਾਂ ਲਾਉਣ। ਬਾਕੀ ਇੱਕ ਟਿਊਬ ਦੇ ਵਿੱਚ ਪ੍ਰੋਬਲਮ ਸੀਗੀ, ਉਹ ਥੋੜੀ ਜਿਹੀ ਕਰਵਾ ਕੇ ਲਿਆਉਣੀ ਪੈਣੀ ਖਰਾਬ ਤੇ, ਕਿਉਂਕਿ ਬੈਰਿੰਗ ਟਾਈਟ ਸੀਗਾ ਆਪਣਾ ਇੱਧਰਲਾ। ਤੇ ਇੱਕ ਟਿਊਬ ਆਪਾਂ ਰੈਡੀ ਕਰਕੇ ਕੰਪਲੀਟ ਕਰਕੇ ਇੱਧਰਲੀ ਸਾਈਡ